ਆ ਕੀ ਹੈ? ਇੱਕ ਬਲੈਂਕ ਪੇਪਰ, ਕਿਸੇ ਕੰਮ ਦਾ ਨਹੀਂ। ਪਰ ਜੇ ਤੁਹਾਡੇ ਕੋਲੇ ਆ ਹੈਗਾ ਤਾਂ ਬੜੇ ਕੰਮ ਦੀ ਚੀਜ਼ ਆ। ਮੇਰੇ ਕਹਿਣ ਦਾ ਮਤਲਬ ਆ, ਜੇਕਰ ਤੁਹਾਡੇ ਕੋਲੇ ਡਰਾਈਵਿੰਗ ਲਾਇਸੈਂਸ ਹੈਗਾ, ਚਾਹੇ ਲਾਈਟ ਆ ਚਾਹੇ ਹੈਵੀ ਆ, ਤਾਂ ਤੁਸੀਂ ਜਾ ਸਕਦੇ ਹੋ ਯੂਰਪ ਦੇ ਵਿੱਚ ਐਜ਼ ਅ ਟਰੱਕ ਡਰਾਈਵਰ ਜਾਂ ਬੱਸ ਡਰਾਈਵਰ। ਜੇਕਰ ਅੱਜ ਅਪਲਾਈ ਕਰਦੇ ਹੋ ਤਾਂ ਦਸੰਬਰ 2024 ਦੇ ਵਿੱਚ ਤੁਹਾਨੂੰ ਯੂਰਪ 'ਚ ਪਹੁੰਚਦਾ ਕਰ ਦਿਆਂਗੇ। ਇਸ ਪ੍ਰੋਗਰਾਮ ਬਾਰੇ ਜ਼ਿਆਦਾ ਜਾਣਕਾਰੀ ਲੈਣੀ ਆ ਤਾਂ ਕਮੈਂਟ ਕਰੋ ਇਨਫੋਰਮੇਸ਼ਨ, ਤੁਹਾਨੂੰ ਇਨਬਾਕਸ ਦੇ ਵਿੱਚ ਅਸੀਂ ਇਨਫੋਰਮੇਸ਼ਨ ਪ੍ਰੋਵਾਈਡ ਕਰ ਦਿਆਂਗੇ। ਵੀਡੀਓ ਚੰਗੀ ਲੱਗੇ ਤਾਂ ਆਪਣੇ ਦੋਸਤਾਂ ਨਾਲ, ਫੈਮਿਲੀ ਮੈਂਬਰਸ ਨਾਲ ਜ਼ਰੂਰ ਸ਼ੇਅਰ ਕਰਿਓ। ਜ਼ਿਆਦਾ ਜਾਣਕਾਰੀ ਦੇ ਲਈ ਤੁਸੀਂ ਵਿਜ਼ਿਟ ਵੀ ਕਰ ਸਕਦੇ ਹੋ ਤਲਵੰਡੀ ਸਾਬੋ, ਡੱਬਵਾਲੀ ਜਾਂ ਬਠਿੰਡਾ ਬ੍ਰਾਂਚ ਦੇ ਵਿੱਚ।